So let's understand the agenda today. So brief introduction of Human Rights Day. ਜਿਹਦੇ ਵਿੱਚ ਸਮਝਾਂਗੇ ਕਿ ਅਸੀਂ ਅੱਜ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਅਸੀਂ ਕੀ ਕਰ ਸਕਦੇ, ਸਾਡੇ ਕੀ ਰੋਲ ਨੇ. The second, understanding the UN Charter and Geneva Conventions. So UN Charter ਜਿਹੜਾ 1945 ਵਿੱਚ ਕਾਫੀ ਮੁਲਕਾਂ ਦੀ ਜਿਹੜੀ ਕਲੈਕਟਿਵ ਅਸੈਂਬਲੀ ਹੋਈ ਸੀਗੀ, ਉਹਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਦਰਦੀਆਂ ਨੇ, ਜਿਹਨੂੰ ਆਪਾਂ ਹਿਊਮਨ ਰਾਈਟਸ ਐਡਵੋਕੇਟ ਕਹਿ ਦਿੰਦੇ ਆ, ਉਹਨਾਂ ਨੇ ਇੱਕ ਅਸੈਂਬਲੀ ਕਰਕੇ ਇਹ ਪਾਲਿਸੀ ਕੱਢੀ ਕਿ ਅਸੀਂ ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨ ਆ ਕਿਤੇ ਹੋਰ ਨਹੀਂ ਹੋਣ ਦੇਣੀਆਂ. ਅਤੇ ਉਹਦੇ ਵਿੱਚ ਇਹ ਪ੍ਰੋਟੋਕਾਲਸ ਹੋਣਗੇ, ਇੰਟਰਨੈਸ਼ਨਲ ਲਾਜ਼ ਹੋਣਗੇ. ਜਿਹੜਾ ਉਹ ਲਾਜ਼ ਨੂੰ ਵਾਇਓਲੇਟ ਕਰੂਗਾ ਉਹਦੇ ਉੱਤੇ ਅਸੈਂਬਲੀ ਬੁਲਾਈ ਜਾਊਗੀ ਜਾਂ ਇੰਟਰਨਲ ਇਨਵੈਸਟੀਗੇਸ਼ਨ ਹੋਊਗੀ. And Geneva Conventions, these were the conventions of after the World War II. ਜਿਹੜੀ ਕਿ ਆਪਾਂ ਕਹਿ ਰਹੇ ਦੇ ਵਿੱਚ ਧਰਮ ਯੁੱਧ ਦੇ ਮੋਰਚਿਆਂ 'ਤੇ ਜਿਹੜੇ ਦੇਸ਼ ਦੇ ਸਿਪਾਹੀ ਸੀਗੇ ਉਹਨਾਂ ਦੇ ਸਿਵਿਲੀਅਨਸ ਨਾਲ ਗਲਤ ਵਿਵਹਾਰ ਕਰਦੇ ਸੀਗੇ. ਐਂਡ ਇਹਦੇ ਨਾਲ ਅਸੀਂ ਰੈਲੇਵੈਂਟ ਕਰਾਂਗੇ ਕਿ ਜੋ ਹਿੰਦੁਸਤਾਨੀ ਹਕੂਮਤ ਨੇ ਵਾਇਲੇਸ਼ਨਸ ਕੀਤੀਆਂ ਉਹ ਸਿਰਫ ਅਤੇ ਸਿਰਫ ਇੰਟਰਨੈਸ਼ਨਲ ਲਾਅ ਕੰਟਰਡਿਕਸ਼ਨ ਨਹੀਂ ਸੀਗੀਆਂ. ਇਟ ਵਾਜ਼ ਕ੍ਰਾਈਮ ਅਗੇਂਸਟ ਹਿਊਮੈਨਿਟੀ, ਜਿਹੜੀ ਮਨੁੱਖਤਾ ਦੇ ਖਿਲਾਫ ਇੱਕ ਪਾਪ ਕਰਨਾ. ਸੋ ਦੈਟ ਨੀਡਸ ਟੂ ਬੀ ਬ੍ਰੌਟ ਇਨ ਦ ਲਾਈਟ ਆਫ ਕਮਿਊਨਿਟੀ. ਜੇ ਸਾਨੂੰ ਪਤਾ ਹੋਣਗੀਆਂ ਸਾਰੀਆਂ ਇੰਟਰਨੈਸ਼ਨਲ ਲਾਜ਼, ਹਿਊਮਨ ਰਾਈਟਸ ਚਾਰਟਰ, ਉਹਦੇ ਨਾਲ ਕੀ ਆ ਕਿ ਅਸੀਂ ਆਪਣੇ MPs ਨੂੰ, MPPs ਨੂੰ ਜਾਂ ਕੋਲੀਗਸ ਨੂੰ ਅਸੀਂ ਰੈਫਰੈਂਸ ਦੇ ਕੇ ਦੱਸ ਸਕਦੇ ਹਾਂ ਕਿ ਆਹ ਸਾਡੇ ਨਾਲ ਹੋਇਆ ਅਤੇ ਆਹ ਕਾਨੂੰਨ ਲਾਗੂ ਹੁੰਦੇ ਆ. ਰੈਲੇਵੈਂਸ ਟੂ ਸਿੱਖ ਨੇਸ਼ਨ, ਇਹਦਾ ਸਾਡੇ ਨਾਲ ਕੀ ਤਲਕ ਰੱਖਦੀ ਚੀਜ਼ਾਂ. ਸਿੱਖ ਕਨਫੈਡਰੇਸ਼ਨ, ਸਿੱਖ ਰਾਜ ਬਣਨ ਤੋਂ ਪਹਿਲਾਂ ਅਸੀਂ ਕੀ ਸੰਘਰਸ਼ ਲੜਿਆ ਅਤੇ ਸਿੱਖ ਰਾਜ ਕਿੱਦਾਂ ਬਣਿਆ ਅਤੇ ਉਹਦੀ ਡਿਕਲਾਈਨ. ਉਸ ਤੋਂ ਪਹਿਲਾਂ ਆਈ ਮਿਸ ਦੈਟ ਪਾਰਟ, ਹਿਊਮਨ ਰਾਈਟਸ ਰੈਵੋਲੂਸ਼ਨ. ਹੁਣ ਮੇਰਾ ਇੱਥੇ ਤੁਹਾਡੇ ਨਾਲ ਹਿਸਟੋਰੀਕਲ ਪੱਖ ਤੋਂ ਗੱਲ ਕਰਨ ਦਾ ਮਤਲਬ ਨਹੀਂ ਹੈ, ਪਰ ਤੁਹਾਨੂੰ ਇਹ ਦੱਸਣਾ ਆ ਕਿ ਤੁਸੀਂ ਇਹ ਭੁਲੇਖਾ ਕੱਢ ਦਿਓ ਕਿ ਇਹ ਜਿਹੜੀ ਸੰਘਰਸ਼ ਆ ਇਹ 35-40 ਸਾਲਾਂ ਦਾ ਹੈ. ਨਹੀਂ, ਇਹ ਸੰਘਰਸ਼ ਗੁਰੂ ਸਾਹਿਬ ਤੋਂ ਚਾਲੂ ਹੋਇਆ ਸੀਗਾ. ਉਹਦੇ ਵਾਸਤੇ ਸਾਨੂੰ ਇਹ ਸਮਝਣਾ ਪਏਗਾ ਕਿ ਗੁਰੂ ਸਾਹਿਬ ਨੇ ਸਟ੍ਰੈਟੇਜਿਕਲੀ ਕਿਸ ਤਰ੍ਹਾਂ ਕੰਮ ਕੀਤੇ, ਚੈਪਟਰ ਵਾਈਜ਼ ਚੈਪਟਰ. ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਹਲੀਮੀ ਰਾਜ ਦੀ ਜਿਹੜੀ ਨੀਂਹ ਕਿੱਦਾਂ ਰੱਖੀ ਗਈ, ਉਹਨਾਂ ਦੀ ਲੈਗੇਸੀ ਗਾਂ ਕਿੱਦਾਂ ਕੈਰੀ ਹੁੰਦੀ ਆ. ਫਿਰ ਐਂਜਲੋ ਸਿੱਖ ਵਾਰ ਹੁੰਦੀ ਆ. ਉਸ ਤੋਂ ਬਾਅਦ 47 ਤੋਂ ਬਾਅਦ ਜਿਹੜੀ ਪਾਰਟੀਸ਼ਨ ਆ ਉਹਦੇ 'ਚ ਸਾਨੂੰ ਕੀ ਅਸਿਮੀਲੇਸ਼ਨ, ਮੈਨੀਪੂਲੇਸ਼ਨ, ਜੈਨੋਸਾਈਡਸ ਹੁੰਦੀਆਂ. ਵੀ ਹੈਵ ਟੂ ਅੰਡਰਸਟੈਂਡ ਦਿਸ ਡੀਪਲੀ. And Indians UN violations and international conspiracies, ਜਿਹੜੀਆਂ ਇੰਟਰਨੈਸ਼ਨਲ ਇੰਟਰਫੇਰੈਂਸ ਹੋਈਆਂ, ਜਿਹਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਅਸੈਸੀਨੇਸ਼ਨ, ਭਾਈ ਖੰਡਾ ਦੀ ਅਸੈਸੀਨੇਸ਼ਨਸ, ਉਹ ਸਾਰੀਆਂ ਕਿਸ ਤਰ੍ਹਾਂ ਇੱਕ ਪਲੈਨਡ ਇੱਕ ਕਿਲਿੰਗ ਸੀਗੀਆਂ ਅਤੇ ਮੀਡੀਆ ਨੇ ਉਸ ਨੂੰ ਕਿਸ ਤਰ੍ਹਾਂ ਡਿਫੇਮ ਕੀਤਾ, ਡਿਸਇਨਫੋਰਮੇਸ਼ਨ ਦਿੱਤੀ ਗਈ ਮੀਡੀਆ ਵੱਲੋਂ. ਐਂਡ ਅੰਡਰਸਟੈਂਡਿੰਗ ਰੈਜ਼ੀਲੀਅੰਸ, ਵੀ ਸਿੱਖਾਂ ਦੀ ਤਾਕਤ ਕੀ ਆ. ਪੁਰਾਤਨ ਸਮੇਂ ਵਿੱਚ ਇੱਕ ਧਾਰਨਾ ਪੜ੍ਹੀ ਜਾਂਦੀ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੜਦਾ ਸੀ ਦੂਣ ਸਵਾਏ ਹੋਏ. ਇਹ ਰੈਜ਼ੀਲੀਅੰਸ ਸਾਨੂੰ ਕਿੱਥੋਂ ਮਿਲਦੀ ਆ? ਐਂਡ ਉਸ ਰੈਜ਼ੀਲੀਅੰਸ ਦੇ ਥਰੂ ਅੱਜ ਅਸੀਂ ਸਿੱਖਾਂਗੇ ਕਿ ਜਿਹੜਾ ਸਿੱਖ ਡਾਇਸਪੋਰਾ ਆ ਉਹਦੀ ਕੀ ਕੰਟਰੀਬਿਊਸ਼ਨ ਰੈਜ਼ੀਲੀਅੰਸ ਵਿੱਚ, 47 ਦੀ ਪਾਰਟੀਸ਼ਨ ਤੋਂ ਲੈ ਕੇ ਸੰਘਰਸ਼ ਦੀ ਕੀ ਰੈਜ਼ੀਲੀਅੰਸ ਸੀਗੀ, ਅਤੇ ਉਸ ਤੋਂ ਬਾਅਦ ਪਹਿਲਾਂ ਸਿੱਖਾਂ ਦੀ ਕੀ ਰੈਜ਼ੀਲੀਅੰਸ ਸੀਗੀ. ਐਂਡ ਦੈਨ ਰੈਜ਼ੋਲੂਸ਼ਨ, ਸਾਡਾ ਜਿਹੜਾ ਖਾਲਿਸਤਾਨ ਘਰ ਆ, ਜਿਹੜਾ ਸਿੱਖ ਰਾਜ ਆ, ਉੱਥੋਂ ਤੱਕ ਪਹੁੰਚਣ ਦੇ ਕੀ ਚੈਲੰਜਸ ਨੇ ਅਤੇ ਕਿੱਦਾਂ ਪਹੁੰਚਿਆ ਜਾ ਸਕਦਾ ਆ. ਐਂਡ ਅਬਵ ਆਲ ਤੁਹਾਡੇ ਸੁਝਾਅ. So let's take a dive into International Human Rights Day. So already photo what does it signify to you?
So ਜਿਹੜੀ ਅੱਜ ਦੀ ਪ੍ਰੈਜੈਂਟੇਸ਼ਨ ਆ ਇਹ ਤੁਹਾਨੂੰ ਸਾਰਿਆਂ ਨੂੰ ਇਨਵੋਲਵ ਕਰਦੀ ਆ because I'm not here as a lecturer. ਅਸੀਂ ਸਾਰਿਆਂ ਨੇ ਇੱਕ ਮੰਚ ਤੋਂ ਇਕੱਠਿਆਂ ਵਿਚਾਰ ਕਰਨੇ ਆ at the same time. So the Human Rights Day, what does it symbolize? What do those chains mean to you? So I think it resonates something alongside what Gyani Jarnail Singh Pindrawala stated. The physical death I don't fear, the death of conscience. Jameer, the death of conscience is sure death. So it allows you to get together and self-reflect on our past experiences, our stories, and our legacies. It serves and raise awareness, not only issues within the community, across the world. What does it signify? I would say, apart from celebration, ਅਸੀਂ ਜੋ ਸਾਡੇ ਨਾਲ ਧੱਕੇ ਹੋਏ ਉਸ ਨੂੰ ਅਸੀਂ ਡਿਸਕਸ ਕਰਨਾ ਆ ਐਟ ਦ ਸੇਮ ਟਾਈਮ ਜੋ ਸਾਡਾ ਆਪ ਦਾ ਫਰਜ਼ ਆ ਦੂਸਰਿਆਂ ਨੂੰ ਕਿੱਦਾਂ ਦੱਸਣਾ ਜਿੱਦਾਂ ਵੀਰ ਜਸਵੀਰ ਸਿੰਘ ਨੇ ਦੱਸਿਆ ਕਿ ਮੀਡੀਆ ਜਿਹੜਾ ਆ ਉਹ ਕਿਸ ਤਰ੍ਹਾਂ ਤੁਹਾਡੀ ਆਵਾਜ਼ ਸੁਪਰੈਸ ਕਰਦਾ ਹੈ ਬਿਕਾਜ਼ ਦੇ ਹੈਵ ਦਾ ਸੋਰਸਿਸ ਉਹਨਾਂ ਕੋਲ ਸੈਲਸ ਨੇ ਪਰ ਐਟ ਦ ਸੇਮ ਟਾਈਮ ਤੁਹਾਡਾ ਕੀ ਰੋਲ ਆ ਐਜ਼ ਐਨ ਇੰਡੀਵਿਜੂਅਲ So I call it shared leadership, multiply factor. ਹੁਣ ਤੁਹਾਨੂੰ ਉਦਾਹਰਨ ਦੇਣਾ As a Human Rights Council from the World Sikh Parliament, we found out something ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ So we were Googling about Gyani Jarnail Singh Khalsa Pindrawala. ਇੱਕ ਸਟੇਟਮੈਂਟ ਆਉਂਦੀ ਆ ਵਿਕੀਪੀਡੀਆ ਦੇ ਖਾਲਸਾ ਜੀ ਸਟੇਟਮੈਂਟ ਕੀ ਆਉਂਦੀ ਆ ਕਿ Gyani Jarnail Singh was a militant. ਉਹ ਸਟੇਟਮੈਂਟ ਅਜੇ ਵੀ ਗੂਗਲ ਤੇ ਆ ਤੁਸੀਂ ਤੁਹਾਡੇ ਕੋਲ ਸਮਾਰਟਫੋਨ ਨੇ if you look it up on Wikipedia Gyani Jarnail Singh Khalsa was a militant. ਉਹ ਸਟੇਟਮੈਂਟ ਗੂਗਲ ਤੇ ਆ So as an individual what do? You scroll down, put your phone down and just walk away. What is your role? So what we did as an organization, as an individual, we drafted a letter. And we will be sending that letter out to the Wikipedia, contradicting their policies because that's defamation of a community. That's a legal suit. Gyani Jarnail Singh Pindrawala was an advocate, a matter of fact, human rights advocate. A revival of Miri and Piri. ਸਾਨੂੰ ਸਾਡੇ ਸ਼ਹੀਦਾਂ ਵਿੱਚ ਆਪ ਜਿਹੜਾ ਆ ਨਾ ਸਾਨੂੰ ਮਾਣ ਪੇਸ਼ ਕਰਨਾ ਪੈਣਾ We have to invest our honor into our shaheeds. If we don't do that, no one will. This is our individual responsibility. So do not rely upon organizations or other members of the community. This is your responsibility as an individual. Khalsa ji, because you are the part of the leadership. You are the one who carrying that legacy forward. And reflection. Not only within the community, ਆਪਣੇ ਪਰਿਵਾਰਾਂ ਵਿੱਚ ਵੀ ਆਪਾਂ ਡਿਸਕਸ ਕਰਨਾ ਆ ਕਿ ਅੱਜ ਹਿਊਮਨ ਰਾਈਟਸ ਡੇ ਆ ਸਾਡੇ ਸਕੂਲਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਆ ਕਿ ਅਸੀਂ ਉਹਨਾਂ ਨੂੰ ਕੋਈ ਚਿੱਠੀ ਪਾਈ ਇਸ ਚੀਜ਼ ਦੀ ਕਿ ਅੱਜ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ ਇਹ ਦਿਨ ਹਰ ਇੱਕ ਕਮਿਊਨਿਟੀ ਵਾਸਤੇ ਇਕੱਲਾ ਸਿੱਖਾਂ ਵਾਸਤੇ ਨਹੀਂ ਆ ਪਰ ਇਸ ਦਿਨ ਦਾ ਨਾ ਡੂੰਘਾ ਰਿਸ਼ਤਾ ਸਿੱਖਾਂ ਦੇ ਨਾਲ ਆ ਉਹ ਗਾਂਹ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿਉਂ ਐਂਡ ਯੂ ਵਿਲ ਬੀ ਵੈਰੀ ਪ੍ਰਾਊਡ ਟੂ ਹੀਅਰ ਦੈਟ absolutely proud and honored that ਜਿਹੜਾ ਅੱਜ ਦਾ ਜਿਹੜਾ 1945 ਵਿੱਚ ਯੂਨਾਈਟਿਡ ਨੇਸ਼ਨਸ ਨੇ ਜਿਹੜਾ ਚਾਰਟਰ ਤਿਆਰ ਕੀਤਾ ਸੀਗਾ ਉਹ 15ਵੀਂ ਸ਼ਤਾਬਦੀ 'ਚ ਧੰਨ ਗੁਰੂ ਨਾਨਕ ਸਾਹਿਬ ਉੱਤੇ ਮੋਹਰ ਲਾ ਗਏ ਸੀਗੇ Well, you see in a little bit. And this date is call to action. ਅੱਜ ਦਾ ਇੱਕ ਉਹ ਦਿਨ ਆ ਜਿਹਨੂੰ ਤੁਸੀਂ ਆਧਾਰ ਬਣਾ ਕੇ ਬੇਬਾਕੀ ਦੇ ਨਾਲ ਕਿਤੇ ਵੀ ਗੱਲ ਕਰ ਸਕਦੇ ਹੋ More surprisingly, ਤੁਹਾਡੀ ਇਹ ਗੱਲ ਮੀਡੀਆ ਵੀ ਦਬਾ ਨਹੀਂ ਸਕਦਾ because this is not only proclaimed, acknowledged internationally.
ਅੱਜ ਦੇ दिन ਜਿਹੜੀ ਤੁਸੀਂ ਗੱਲ ਕਰੋਗੇ ਉਹ ਹਰ ਕਮਿਊਨਿਟੀ ਦੇ ਕੰਨ 'ਚ ਜਾਊਗੀ। ਤੁਹਾਨੂੰ ਕੀ ਲੱਗਦਾ ਜਿਹੜੀ ਆਪਾਂ ਕੰਗਰੇਗੇਸ਼ਨ ਕਰ ਰਹੇ ਹਾਂ, ਕਨਵੈਨਸ਼ਨ ਕਰ ਰਹੇ ਹਾਂ, ਜਿਨ੍ਹਾਂ ਕਮਿਊਨਿਟੀ ਨਾਲ ਧੱਕਾ ਹੋਇਆ ਹੋਊਗਾ ਉਹ ਨਹੀਂ ਕਰਦੇ ਹੋਣਗੇ? ਯੂ ਨੀਡ ਟੂ ਥਿੰਕ ਆਊਟਸਾਈਡ ਦਾ ਬਾਕਸ, ਹੈਵ ਐਨ ਐਲਾਈਜ਼। ਜਿੱਦਾਂ ਫੋਰ ਐਗਜ਼ਾਮਪਲ ਅਬਰੀਜਨਲ ਕਮਿਊਨਿਟੀਜ਼ ਨੇ ਆਪਣੀਆਂ, ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਦੇ ਕਿੱਦਾਂ ਪਾਣੀ ਖੋਏ ਗਏ, ਉਹਨਾਂ ਦੀ ਬੋਲੀ ਖੋਈ ਗਈ, ਉਹਨਾਂ ਨਾਲ ਫਿਜ਼ੀਕਲ, ਕਲਚਰਲ, ਲਿੰਗੁਇਸਟਿਕ ਜੈਨੋਸਾਈਡ ਕੀਤੀ ਗਈ। ਲਾਈਕਵਾਈਜ਼ ਸੇਮ ਥਿੰਗ ਹੈਪਨ ਟੂ ਅਸ ਇਨ ਪੰਜਾਬ। ਸੋ ਉਹ ਲਾਈਕ ਮਾਈਂਡਡ એનર્ਜੀ ਨੂੰ ਐਲਾਈਜ਼ ਬਣਾਓ ਅੱਜ ਦੇ ਦਿਨ। ਦਿਸ ਇਜ਼ ਯੋਰ ਇੰਡੀਵਿਜੂਅਲ ਰਿਸਪੋਂਸਿਬਿਲਿਟੀ। ਤੁਹਾਡੇ ਬੱਚੇ ਨੇ, ਤੁਸੀਂ ਹੋ, ਤੁਹਾਡੇ ਕੋਲੀਗਸ ਨੇ, ਸਪੀਕ ਟੂ ਦੈਮ ਐਂਡ ਪ੍ਰੈਜ਼ੈਂਟ ਕਾਲ ਟੂ ਐਕਸ਼ਨ। ਇਕੱਲਾ ਆਪਾਂ ਗੱਲ ਨਹੀਂ ਕਰਨੀ, ਹਾਊ ਆਰ ਵੀ ਗੋਇੰਗ ਟੂ ਟੇਕ ਅ ਸਟੈਪ ਫੋਰਵਰਡ ਟੂ ਅ ਰੈਜ਼ੋਲੂਸ਼ਨ। ਲੈਟਸ ਅੰਡਰਸਟੈਂਡ UN Charter. So international organization established in 1945. ਜਿਹੜਾ ਦੂਸਰਾ ਵਿਸ਼ਵ ਯੁੱਧ ਹੋਇਆ ਉਸ ਤੋਂ ਬਾਅਦ what was the need for that? ਜਦ ਤੁਹਾਨੂੰ ਪਹਿਲਾਂ ਮੈਂ ਰੋਸ਼ਨੀ ਪਾਈ ਹੈ ਇਸ 'ਤੇ ਕਿ atrocities, vulnerabilities, ਅਤੇ ਜਿਹੜੇ ਲੋਕ ਜਾਂ ਬਸ਼ਿੰਦੇ ਸੀਗੇ ਉਹਨਾਂ ਮੁਲਕਾਂ ਦੇ, they sought a need for this policy, and countries came together. And ਜਿਹੜੀ ਆ Geneva Convention ਹੈ ਨਾ, I want each and every one of you understand this deeply. ਜੇ ਤੁਸੀਂ ਸੰਘਰਸ਼ ਨੂੰ ਸਮਝਣਾ ਨਾ ਵੀ ਤੁਹਾਡੇ ਨਾਲ ਧੱਕਾ ਕਿਸ ਤਰ੍ਹਾਂ ਕੀਤਾ ਜਾ ਰਿਹਾ ਆ, ਤੇ ਤੁਸੀਂ ਉਸ ਜ਼ਾਲਮਾਨਾ ਸਰਕਾਰ ਨੂੰ ਉਹਨਾਂ ਦੇ ਧੱਕੇ ਉੱਤੇ ਜਵਾਬ ਕਿਹਦਾ ਦੇਣਾ ਆ। ਐਂਡ that's what it is. ਜੋ ਹੁਣ ਤੱਕ ਇੰਟਰਨੈਸ਼ਨਲ ਇੰਟਰਫੇਰੈਂਸ ਵੀ ਹੋਈਆਂ ਆ, ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਆਪਣਾ ਜਿਹੜਾ ਨੀਲਾ ਤਾਰਾ ਆਪਰੇਸ਼ਨ ਕੀਤਾ ਗਿਆ, ਸਿੱਖ ਜੈਨੋਸਾਈਡ ਹੋਈ, ਈਵਨ ਪੋਸਟ ਪਾਰਟੀਸ਼ਨ 1947 ਦੀ, ਉਹ ਸਾਰੇ ਜਿਹੜੀ ਅਟਰੋਸਿਟੀ ਵਾਲਨਰੇਬਿਲਿਟੀਜ਼ ਉਹ ਜਨੀਵਾ ਕਨਵੈਨਸ਼ਨ ਦੇ ਢੁਕਦੀ ਆ। ਸੋ these are the 4 Geneva Conventions. I want you to understand each and every one of these conventions. So ਪਹਿਲੀ ਜਿਹੜੀ ਕਨਵੈਨਸ਼ਨ ਆ, what is it? It's a treatment of the wounded and sick armed forces. ਹੁਣ ਸਰਦਾਰ ਜਗਦੀਪ ਸਿੰਘ ਨੇ ਗੱਲ ਕੀਤੀ ਸੀ ਰੈੱਡ ਕਰਾਸ ਦੀ। I'm really thankful for that, ਕਿਉਂਕਿ ਇਹਨਾਂ ਨੇ ਆਲਰੇਡੀ ਸਟੇਜ ਜਿਹੜੀ ਸੈੱਟ ਕਰਤੀ। So it's making my job a little bit easier. ਹੁਣ ਜਨੀਵਾ ਕਨਵੈਨਸ਼ਨ ਜਿਹੜੀ ਆ ਇਹ 1949 'ਚ ਹੋਈ ਆ। ਆਹ ਸੇਮ ਕਨਵੈਨਸ਼ਨ ਜਿਹੜੀ ਆ ਭਾਈ ਕਨ੍ਹਈਆ ਜੀ ਸਾਬਤ ਕਰ ਗਏ ਆ। You think about it. ਜਿਹੜਾ ਸਿੱਖ ਪੰਥ ਆ, ਜਿਹੜਾ ਖਾਲਸਾ ਆ, ਇਟਸ ਬਿਯੋਂਡ ਦੈਟ। ਉਹਨੇ ਇਕੱਲਾ ਇੱਕ ਧਰਤੀ ਦੀ ਗੱਲ ਨਹੀਂ ਕੀਤੀ, ਉਹਨੇ ਸਰਬ ਸਾਂਝੀ ਗੱਲ ਕੀਤੀ ਹੈ। ਸੋ ਦਿਸ ਇਜ਼ ਦ ਵੈਰੀ ਰੀਜ਼ਨ ਦੈਟ we deserve the Raj, not only the Raj, we know how to do the Raj. So that's a proof of that. Second convention is for the religious and personal of sea-going ships. ਜਿਹੜੇ ਬਾਹਰ ਟਰੈਵਲ ਕਰਦੇ ਸੀ ਲੋਕ ਉਹਨਾਂ ਸਮਿਆਂ ਦੇ ਵਿੱਚ ਸਮੁੰਦਰੀ ਜਹਾਜ਼ਾਂ ਜਾਂ internationally, that's to protect them. ਸੋ ਆਹ ਜਿਹੜੇ 4 ਕਨਵੈਨਸ਼ਨਸ ਨੇ, ਪਰ ਇਹਦੇ ਵਿੱਚ ਜਿਹੜੀ ਚੌਥੀ ਕਨਵੈਨਸ਼ਨ ਹੈ, I want you to read that carefully. It talks about civilians including in occupied territories. ਜਿਹੜਾ Indian occupied Punjab. The 4th convention ਜਿਹੜੀ ਹੈ ਨਾ, that's direct relation to the Sikh atrocities and Sikh civil and human rights violation. ਭਾਰਤੀ ਸਟੇਟ ਨੇ ਇਹ ਚੌਥੀ ਕਨਵੈਨਸ਼ਨ ਇੱਕ ਵਾਰ ਨਹੀਂ ਉਹਨਾਂ ਨੇ ਵਾਇਲੇਟ ਕੀਤੀ, over and over. And there are additional protocols for that, which a broader definition of combat and the protection of civilians from the efforts of hostilities. So these conventions were put together for a purpose. So let's talk about this a little bit in detail. On rights of political descendants and refugees, 1951 Refugee Convention. ਇਹਦੇ ਆਧਾਰ ਤੇ ਜਿਹੜਾ ਭਾਈ ਹਰਦੀਪ ਸਿੰਘ
ਨਿੱਜਰ ਦੀ ਸ਼ਹਾਦਤ ਹੋਈ ਹੈ, that's a direct violation। ਰਿਫਿਊਜੀ ਸਟੇਟਸ ਜਿਹੜਾ ਆ ਖਾਲਸਾ ਜੀ ਉਹ ਉਹਨੂੰ ਮਿਲਦਾ ਆ ਜਿਹਦੀ ਜਾਨ ਉਹਦੇ ਮੁਲਕ ਵਿੱਚ ਸੇਫ ਨਹੀਂ ਹੁੰਦੀ। ਅਤੇ ਜਦੋਂ ਉਹ ਬਸ਼ਿੰਦਾ ਖਾਸ ਕਰਕੇ ਵੈਸਟਰਨ ਜਿਹੜੀਆਂ ਕੰਟਰੀਜ਼ 'ਚ ਆਉਂਦਾ ਆ, ਸੋ ਅੰਡਰ ਜਿਹੜਾ ਕੈਨੇਡੀਅਨ ਇਮੀਗ੍ਰੇਸ਼ਨ ਜਿਹੜਾ ਲਾਅ ਆ ਉਹਦੀ ਤੁਸੀਂ ਆਬਲੀਗੇਸ਼ਨ ਪੜ੍ਹੋਗੇ ਨਾ ਇਮੀਗ੍ਰੇਸ਼ਨ ਲਾਅ ਦੀ, ਦ ਪਰਪਸ ਐਂਡ ਆਬਜੈਕਟਿਵਸ, ਉੱਥੇ ਖਾਸ ਕਰਕੇ ਲਿਖਿਆ ਆ ਕਿ ਕੋਈ ਵੀ ਉਹ ਇਨਸਾਨ ਚਾਹੇ ਉਹ ਰਿਫਿਊਜੀ ਆ, ਚਾਹੇ ਉਹ ਵਿਜ਼ਟਰ ਆ, ਸਟੂਡੈਂਟ ਆ, ਪਰਮਾਨੈਂਟ ਰੈਜ਼ੀਡੈਂਟ ਆ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਪਾਲਿਸੀ ਦੇ ਅਧੀਨ ਹਿਊਮੈਨਿਟੇਰੀਅਨ ਟ੍ਰੀਟਮੈਂਟ ਦਿੱਤੀ ਜਾਂਦੀ ਆ ਅਤੇ ਉਹਨਾਂ ਨੂੰ ਹੱਕ ਦਿੱਤਾ ਜਾਂਦਾ ਆ ਇੱਥੇ ਰਿਫਿਊਜ ਲੈਣ ਦਾ, ਈਵਨ ਦੋ ਦੇ ਹੈਵ ਟੂ ਸੈਟਿਸਫਾਈ ਦੀ ਅਥੋਰਿਟੀਜ਼। ਪਰ ਹੁਣ ਇਸ਼ੂ ਕੀ ਆ, ਇਕੱਲਾ ਭਾਰਤੀ ਸਟੇਟ ਨੇ ਇਹਨੂੰ ਵਾਇਓਲੇਟ ਹੀ ਨਹੀਂ ਕੀਤਾ, ਉਹਨਾਂ ਦੀ ਯੂਰਤ ਵੇਖੋ ਕਿ ਉਹ ਕੁਐਸਚਨ ਕਰ ਰਹੇ ਨੇ ਔਨ ਟਾਪ ਆਫ ਦੈਟ ਕਿ ਜਿਹੜੇ ਸਿੱਖ ਇੱਥੇ ਬੈਠੇ ਨੇ ਉਹ ਸਾਡੇ ਬਸ਼ਿੰਦੇ ਨੇ ਅਤੇ ਸਾਡਾ ਉਹ ਹੱਕ ਬਣਦਾ ਹੈ ਕਿ ਅਸੀਂ ਉਹਨਾਂ 'ਤੇ ਇਹ ਗੱਲ ਕਰ ਸਕਦੇ ਹਾਂ। ਸੋ ਹੇਅਰਜ਼ ਅ ਕੰਟਰਡਿਕਟਰੀ, ਉਹ ਆਪਣੇ ਹੀ ਪੈਰ 'ਤੇ ਕੁਹਾੜੀ ਕਿੱਦਾਂ ਮਾਰਦੇ ਨੇ। ਦੈਟਸ ਵਾਈ ਆਈ ਵਾਂਟ ਯੂ ਟੂ ਅੰਡਰਸਟੈਂਡ ਦਿਸ। ਕੋਈ ਵੀ ਸਟੇਟਮੈਂਟ ਆਉਂਦੀ ਆ ਤੁਸੀਂ ਇਹਨਾਂ ਚੀਜ਼ਾਂ ਧਿਆਨ 'ਚ ਰੱਖੋ। ਜਦੋਂ ਉਹ ਹੁਣ ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਭਾਰਤੀ ਉੱਥੇ ਬੈਠੇ ਨੇ ਵੰਸ ਦੇ ਵਰ ਆਰ ਸਿਟੀਜ਼ਨ, ਕਿਉਂਕਿ ਇੱਥੋਂ ਦੀ ਸਿਟੀਜ਼ਨ ਸਭ ਨੂੰ ਨਿਊਟਰਲਿਜ਼ਮ ਹਿਸਾਬ ਨਾਲ ਮਿਲੀ ਆ। You understand this? But the problem is that Indian state is oppressor, ਤੇ ਉਹ ਆਪਣਾ ਹੱਕ ਖੋਹ ਬੈਂਦੇ ਨੇ, ਚਾਹੇ ਉਹ ਉਹਨਾਂ ਦਾ ਜਮਾਂਦਰੂ ਹੀ ਸਿਟੀਜ਼ਨ ਕਿਉਂ ਨਹੀਂ ਸੀਗਾ, ਜਦੋਂ ਉਹ ਅਪਰੈਸਰ ਬਣ ਜਾਂਦੇ ਨੇ। ਐਂਡ ਦੈਟਸ ਵਟ ਦਿਸ ਆਰਟੀਕਲ A12 ਮੀਨਸ। ਉਸ ਇਨਸਾਨ ਤੋਂ ਉਹ ਆਪਣਾ ਹੱਕ ਖੋਹ ਬੈਂਦੇ ਨੇ, ਉਹ ਇਨਸਾਨ ਉਹਨਾਂ ਦੇ ਬਿਲੋਂਗ 'ਚ ਨਹੀਂ ਰਹਿੰਦਾ। ਸੋ ਇਹ ਜਿਹੜਾ ਐਕਟ ਆ ਤੁਹਾਨੂੰ 100% ਅਸ਼ੋਰਟੀ ਦਿਵਾਉਂਦਾ ਆ, ਯੂ ਕੈਨ ਐਡਵੋਕੇਟ for your brother and sister who has sought refuge within North America. And moving on to the next one. So next slide is non-refoulement. ਹੁਣ ਜਿਹੜੇ ਤੇ ਇੰਟਰਨੈਸ਼ਨਲੀ ਪਨਾਹ ਲੈਂਦੇ ਨੇ, ਹੁਣ ਜਿਹੜੇ ਭਾਰਤ ਵਿੱਚ ਆਪਣੇ ਆਪ ਨੂੰ ਫੀਲ ਸੇਫ ਨਹੀਂ ਕਰਦੇ, ਅਸੀਂ ਗਾਂਹ ਵੱਧ ਸਕਦੇ ਹਾਂ ਜਿਹਦੇ ਤੁਹਾਡਾ ਨਿਸ਼ਾਨਾ ਇੱਕ ਆ, ਜਿੱਦਾਂ ਸਰਦਾਰ ਜਗਦੀਪ ਸਿੰਘ ਨੇ ਕਿਹਾ ਕਿ ਆਰਗੇਨਾਈਜ਼ੇਸ਼ਨਲੀ ਜਿਹੜੇ ਨੇ ਉਹ ਦੈਟਸ ਫਾਈਨ, ਆਪੋ ਆਪਣੇ ਪਰਸਨਲ ਵਿਸ਼ੇ ਹੋ ਸਕਦੇ, ਪਰ ਜੇ ਸਿਧਾਂਤਕ ਵਿਸ਼ਾ ਸਾਡਾ ਇੱਕ ਨਹੀਂ ਨਾ, ਦੈਨ ਵੀ ਕੈਨ ਨਾਟ ਮੂਵ ਔਨ। ਦੈਟ ਇਜ਼ ਦ ਬਿਗੇਸਟ ਪ੍ਰੋਬਲਮ ਐਂਡ ਯੂ ਵਿਲ ਸੀ ਦਿਸ ਵਿਲ ਇੰਪਲੀਮੈਂਟ ਫਰਦਰ ਡਾਊਨ। ਸਿੱਖ ਰਾਜ ਕਿੱਦਾਂ ਕਾਇਮ ਹੋਇਆ ਸੀਗਾ, ਉਹਨਾਂ ਨੂੰ ਪਤਾ ਸੀ ਉਹ ਕੌਣ ਆ, ਉਹਨੂੰ ਪਤਾ ਸੀਗਾ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸ਼ਬਦ ਦੇ ਪਾ ਸਕੇ ਹਾਂ, ਅਸੀਂ ਦੀਦਾਰ ਖਾਲਸੇ ਦਾ ਕਰਨਾ ਹੈ ਅਤੇ ਪਰਚਾ ਸ਼ਬਦ ਦੇ ਦੇਣਾ। ਦੇ ਨਿਊ ਇਟ, ਦੈਟ ਵਾਜ਼ ਦ ਵੈਰੀ ਰੀਜ਼ਨ ਦੈਟ ਉਹ ਫੇਲ ਨਹੀਂ ਹੋ ਸਕੇ ਕਿਸੇ ਵੀ ਮਨਸੂਬੇ ਵਿੱਚ। ਐਂਡ ਦੈਨ ਦ ਸੈਕਿੰਡ ਰੋਲ ਇਜ਼ ਵਾਟਸ ਮਾਈ ਰੋਲ। ਇਹਦੇ 'ਚ ਇਹ ਸਾਰੇ ਸੰਘਰਸ਼ 'ਚ ਮੇਰਾ ਕੀ ਕੰਟਰੀਬਿਊਸ਼ਨ ਆ, ਜਾਂ ਗਾਂਹ ਮੈਂ ਕੀ ਕੰਟਰੀਬਿਊਸ਼ਨ ਕਰਨੀ ਆ। ਯੂ ਹੈਵ ਟੂ ਅੰਡਰਸਟੈਂਡ ਦਿਸ, ਕਿਉਂਕਿ ਇਕੱਲਾ ਲਿਖ ਕੇ ਸੁਣ ਕੇ ਗੱਲ ਨਹੀਂ ਬਣਨੀ। ਜਿੰਨਾ ਚਿਰ ਤੱਕ ਇੰਪਲੀਮੈਂਟ ਨਹੀਂ ਕਰਦੇ ਆਪਾਂ ਸਿਧਾਂਤ ਨੂੰ, ਯੂ ਕੈਨ ਨਾਟ ਅਚੀਵ ਐਨੀਥਿੰਗ। ਸੋ ਯੂ ਹੈਵ ਟੂ ਅਸਾਈਨ ਯੂਰਸੈਲਫ ਅ ਰੋਲ। ਜੇ ਕੋਈ ਵੀ ਸਿੱਖ ਕਿਸੇ ਵੀ ਪ੍ਰੋਫੈਸ਼ਨ 'ਚ ਆ, ਉਸ ਪ੍ਰੋਫੈਸ਼ਨ ਨੂੰ ਆਪਣਾ ਪੈਸ਼ਨ ਬਣਾ ਕੇ ਉਹਦੇ ਵਿੱਚ ਸਿੱਖੀ ਵੈਲਿਊ ਲੈ ਕੇ ਆਓ। ਤੁਹਾਡਾ ਅਲਟੀਮੇਟ ਜਿਹੜਾ ਨਿਸ਼ਾਨਾ ਹੈ ਉਹ ਸਿੱਖ ਰਾਜ ਹੋਣਾ ਚਾਹੀਦਾ, ਓਨਲੀ ਸਿੱਖ ਰਾਜ, ਨਥਿੰਗ ਐਲਸ। ਯੂ ਹੈਵ ਟੂ ਅੰਡਰਸਟੈਂਡ ਦਿਸ। ਇਹ ਤੁਹਾਨੂੰ ਬੜੀ ਬੇਬਾਕੀ ਨਾਲ ਕਹਿਣਾ ਪੈਣਾ, ਫੀਅਰਲੈਸਲੀ ਕਹਿਣਾ ਪੈਣਾ ਆ ਕਿ ਸਿੱਖ ਸਿੱਖਿਆ, ਸਿੱਖ ਰਾਜ ਸੀਗਾ, ਪੰਜਾਬੀ ਰਾਜ ਨਹੀਂ ਸੀਗਾ। ਉਹਦੇ ਬਾਰੇ ਅਸੀਂ ਗਾਂਹ ਗੱਲ ਕਰਾਂਗੇ। ਮਾਈ ਪਰਪਸ, ਮੇਰਾ ਆਬਜੈਕਟਿਵ ਕੀ ਆ, ਨਾਟ ਓਨਲੀ ਟੂ ਦਿਸ ਸੰਘਰਸ਼, ਇੱਥੇ ਆਉਣ ਦਾ ਮੇਰਾ ਕੀ ਅੱਜ ਦਾ ਕੀ ਮੇਰਾ ਆਬਜੈਕਟਿਵ ਆ, ਪਰਪਸ ਕੀ ਮੇਰਾ ਅੱਜ ਦਾ, ਇੱਥੋਂ ਮੈਂ ਕੀ ਇਕੱਠਾ ਕਰਕੇ ਲੈ ਕੇ ਜਾਣਾ ਆ। ਮੈਂ ਕ੍ਰਾਂਤੀ ਲੈ ਕੇ ਜਾਣੀ ਆ
कि मैं जस्ट टू शो दैट भी मैं वर्ल्ड सिख पार्लीमेंट के कन्वेंशन से गए सीगे उत्थे शिरकत की असी रोल अदा करता एंड परहैप्स टेक फ्यू पिक्चर्स post on social media and call ourselves Khalistanis. Perhaps show our friends and families that, hey, we were there. And that's a proof we are seeing Khalsa. Is that it? Aj da jehड़ा साडा purpose है ना has to be unified. एक तो force multiply होनी चाहिए आ जो अगली बारी आना आ इत्थे कुर्सी रखने नूं थां नहीं होनी चाहिए. That's the point. You have to go outside and preach beyond these walls. भी असी साडा purpose सीगा असी होरां नूं गांह लैके आउणा. And my commitment, what is my commitment? साडी commitment साडे नाल इस पंथ दे नाल आ. एक गल याद रखियो जिहड़ा पंथ दा वाली नहीं हो सकिया ना वो किसी दा वाली नहीं. You have to understand this. ये जिहड़े साडे पायनीयर्स ने उन्होंने सिद्ध करके दस्सिया आ उन्होंने अपने कोई साफ मोटिव नहीं सीगे. खालसा जी उन्होंने नवाबियां भी ठकरातियां मिलदियां सीगियां. सिखां दा मुगल राज दे नाल कोई दुश्मनी नहीं सीगी. सगों मुगल चाहुंदे सीगे कि सिख पैरल होकर चलन उन्हां नाल. उन्हें ताकत वधदी सीगी. क्यों नहीं चले? क्योंकि वो अप्रैसर सीगे. हुण इत्थे धर्म नहीं है इत्थे पॉलिसी दी गल करदा मैं. उन्होंने पता सीगा कि सिखां नूं पता सीगा अप्रैसर्स ने असी अप्रैसर का साथ नहीं देना. हालांकि दे वर गिवन मैनी अपॉर्चुनिटीज टू अलायंस विद द मुगल राज बट दे डिनाइड बिकॉज दे हैड वन कमिटमेंट दैट वाज एक पंथ एक ग्रंथ. दैट वाज इट एंड दैट शुड बी आवर कमिटमेंट. सो नाउ लेट्स टॉक अबाउट सिख रेवोल्यूशन. व्हाई आर वी मेंशनिंग राइज ऑफ ह्यूमन राइट्स? There's a purpose behind it. क्योंकि जिहड़ी मनुखी अधिकारां दी फाउंडेशन आ वो धन गुरु नानक पातशाह तो शुरू होंदी है. एंड देयर इज अ प्रूफ फॉर दैट. ਉਹਦਾ मैं तुहानूं जागदा जिउंदा प्रमाण दसदा आ. क्योंकि बिफोर अंडरस्टैंडिंग द होल कॉन्सैप्ट मैं बहुत खोज की कि सिख धर्म एक इक्को धर्म आ पूरी दुनिया दे विच जिहड़ा कि मनुखी अधिकारां दी गल करदा आ. आई स्टडीड आई रेड आई कंपेयर अदर स्क्रिप्चर्स. वो सिर्फ तो सिर्फ अपनी गल करते हैं अपनी गिनती वधाउण दी गल करते हैं या अपनी प्रेज करते हैं. पर सिख इकलौता पंथ सीगा जिन्हें फाउंडेशन ही मनुखी अधिकार रखी. सो भाई गुरदास जी उसकी गवाही भरते आ 24 वार दे जदों वो धन गुरु नानक पातशाह की जिहड़ी उहदे मुढ़ले उन्होंने प्रोजेक्ट सीगे या उन्होंने कदम सीगे सोसाइटी को सुधारन लई. वो पहली प्रसंग जिहड़ा है उन्होंने बाबा देखे ध्यान धर. अंडरस्टैंड दिस लाइन बाबा देखे ध्यान धर. सो देयर इज अ कंसर्न राइट देयर. एक कंसर्न कौन शोर करता है? जालती सब पृथ्वी दे सियाई. सो गुरु नानक साहब he observed with concern पूरी जिहड़ी दुनिया ना वो अग काहदी लगी है. atrocities, social and religious loot. नीवें नूं समझिया नहीं जाता. आवाज़ जिहड़ी है वो सप्रैस की जाती है. सो what he did बाजो गुरु गबार है. ये भी खालसा ही दो एस्पैक्ट्स ने. बाजो गुरु गबार है. एक तो नॉलेज एक्सपैक्ट आ जिन्होंने आप शब्द कहने आ. पर इनू तुसीं डंगियाई ना होर सोचो भी गुरु कौन है ये. एन एडवोकेट. आवाज़ उस समय की जो स्थिति सी ना उहदे विच एक आवाज़ की कमी सी. कोई भी किसी दी हक की आवाज़ बनू राजी नहीं सीगा. है करदे सुनी लकाई.
So there was violations, atrocities, and genocides. That's the whole concept of that. Babe ਭੇਖ ਬਣਾਇਆ, ਉਦਾਸੀਗੀਰੀ ਚਲਾਈ. ਹੁਣ ਭੇਖ ਕਿਹੜਾ ਬਣਾਇਆ? So what does ਭੇਖ mean? It's a commitment. That's what the ਭੇਖ means. It's a commitment. ਉਦਾਸੀਗੀਰੀ ਚਲਾਈ. ਹੁਣ what does ਉਦਾਸੀ means? ਉਦਾਸੀ ਦਾ ਮਤਲਬ ਕੋਈ ਪ੍ਰਚਾਰਕ ਕਹਿ ਜਾਂਦਾ ਆ, ਕੋਈ ਮੈਸੇਂਜਰ ਕਹਿੰਦਾ ਆ. To my analysis, udasi means an advocate, a voice for the weak. ਉਹਦੇ ਇਹ ਸਭ ਚੀਜ਼ਾਂ ਕਰਕੇ ਕੰਨ ਭਰ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਵੀ ਕਰਾਈ ਗਈ. So you have to understand this. ਸਾਨੂੰ ਹਮੇਸ਼ਾ ਇਸ ਦਿਲੋਂ ਰੱਖਿਆ ਗਿਆ ਕਿ ਸਾਡੀ ਸਿੱਧੀ ਟੱਕਰ ਮੁਗਲਾਂ ਨਾਲ ਸੀਗੀ ਜਾਂ ਤੁਰਕਾਂ ਨਾਲ ਸੀਗੀ. ਸਾਡੀ ਟੱਕਰ ਸੀ ਮਨੂ ਸਿਮਰਤ ਦੀ ਸੋਚ ਨਾਲ. ਹੁਣ ਵੀ ਉਹੀ ਟੱਕਰਿਆ. And then moving on to Guru Hargobind Pasha. So I'm going to skip through some of these slides. But I do want to talk about this. ਸਭ ਤੋਂ ਵੱਧ ਅੰਡਰਮਾਈਨ ਧੰਨ ਗੁਰੂ ਹਰਿ ਪਾਤਸ਼ਾਹ ਤੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਕੀਤਾ ਗਿਆ. Why is that? Guru Hari Pasha was a defender of our faith. ਉਹ ਸਮਾਂ ਸੀ ਖਾਲਸਾ ਜੀ ਜਦੋਂ ਇੰਟਰਨਲ ਕੌਨਫਲਿਕਟ ਇੰਨੇ ਵੱਧ ਚੁੱਕੇ ਸੀਗੇ ਕਿ ਉਹਨਾਂ ਨੇ ਜਿਹੜੀ ਸ਼ੀਲਡ ਬਣ ਕੇ ਸਿੱਖ ਆਇਡੈਂਟੀਟੀ ਨੂੰ, ਬਾਣੀ ਨੂੰ ਕਿਸ ਤਰ੍ਹਾਂ ਡਿਫੈਂਡ ਕੀਤਾ. ਵੀ ਨੈਵਰ ਸਪੋਕ ਅਬਾਊਟ ਇਟ. ਐਂਡ ਦੈਨ ਉਹਨਾਂ ਦੀ ਜਿਹੜੀ ਲੈਗੇਸੀ ਆ, ਉਹ ਹਰਕ੍ਰਿਸ਼ਨ ਪਾਤਸ਼ਾਹ ਜਿਹੜੇ ਆ, ਬਾਲਾ ਪ੍ਰੀਤਮ ਜੀ 8 ਸਾਲ ਦੀ ਉਮਰ ਦੇ ਵਿੱਚ ਉਹ ਕਿੱਦਾਂ ਕੈਰੀ ਔਨ ਕਰਦੇ ਆ. You have to understand these things. ਜਦੋਂ ਆਪਾਂ ਆਪਣੇ ਗੁਰੂ ਸਾਹਿਬ ਦੇ ਜਿਹੜੇ ਉਹਨਾਂ ਦੇ ਪੂਰਨੇ ਪਾਏ ਆ, ਉਹਨਾਂ 'ਤੇ ਗੱਲ ਨਹੀਂ ਕਰਦੇ, ਉਹਨਾਂ ਨੂੰ ਅੰਡਰਮਾਈਨ ਕਰ ਲੈਂਦੇ ਆ. This is also part of manipulations. And ਧੰਨ ਗੁਰੂ ਤੇਗ ਬਹਾਦਰ ਮਹਾਰਾਜ, A Legacy of Human Rights. ਇਹ ਆਪਣਾ ਨਵਾਂ ਜਿਹੜਾ ਚੈਪਟਰ ਸਿੱਖ ਰਾਜ ਦਾ, ਜਿਸ ਨੇ ਪਹਿਲੇ ਨਾਨਕ ਨੇ ਜਨੇਊ ਪਾਉਣ ਤੋਂ ਮਨਾ ਕੀਤਾ, ਪਰ ਨਵਾਂ ਨਾਨਕ ਕਹਿੰਦਾ ਹੁਣ ਲਾਉਣ ਨਹੀਂ ਦੇਣਾ. ਸਹਿਮਤ ਫਿਰ ਵੀ ਨਹੀਂ ਹੈਗੇ, ਜਨੇਊ ਨਾਲ ਸਾਡੀ ਕੋਈ ਸਹਿਮਤੀ ਨਹੀਂ ਹੈ, ਪਰ ਧੱਕੇ ਨਾਲ ਨਹੀਂ ਲਾਉਣ ਦੇਣਾ. So that is the real picture of the Sikhi. So what is our takeaway from this? ਵੀ ਆਪਾਂ ਇਸ ਪਹਿਲੇ ਚੈਪਟਰ 'ਚੋਂ what we learn from this? ਜਿਹੜਾ ਹਲੀਮੀ ਰਾਜ ਸੀਗਾ, ਜਿਹੜਾ 10 ਗੁਰੂ ਸਾਹਿਬਾਨਾਂ ਨੇ ਕੰਪਾਈਲ ਕਰਕੇ ਤੇ ਹਿਊਮਨ ਰਾਈਟਸ ਉੱਤੇ ਫਾਊਂਡੇਸ਼ਨ ਉੱਤੇ ਜਿਹੜਾ ਉਹਨਾਂ ਨੇ ਇੱਕ ਮਹਿਲ ਖੜਾ ਕੀਤਾ, their legacy is going to be carried into this Sikh Confederacy. ਜਿਹੜਾ ਲੰਬਾ ਸੰਘਰਸ਼ ਜਿਹੜਾ ਆ 1716 'ਚ ਤੇ 1799 ਤੱਕ ਜਿਹੜਾ ਸਿੱਖਾਂ ਨੇ ਲੰਮੇ ਸਮੇਂ ਤੱਕ ਜਿਹੜਾ ਆ ਉਹ ਕੀਤਾ. So skip all the other ones. Yeah. So stop and visualize right there. ਇੱਥੇ ਮੈਂ ਥੋੜਾ ਸਮਾਂ ਚਾਹੂੰਗਾ ਕਿ let's visualize this ਕਿ 10 ਗੁਰੂ ਸਾਹਿਬਾਨ, ਉਸ ਤੋਂ ਬਾਅਦ ਸਿੱਖ ਰਾਜ ਕਾਇਮ ਹੋਣਾ. How was that possible? ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ. ਉਹ ਰੀਜ਼ਨ ਕੀ ਸੀਗਾ? What was their strategy? Live in accordance with Sikh values. That was their strategies. ਉਹ ਆਪਣੀ ਮਤ ਮੁਤਾਬਕ ਨਹੀਂ ਚੱਲੇ. ਉਹਨਾਂ ਦੀ ਜਿਹੜੀ ਸੈਲਫ ਸਿੱਖੀ ਇੰਟਰਪ੍ਰੀਟੇਸ਼ਨ ਖਾਲਸਾ ਜੀ is the most dangerous thing you can do to your nations. ਜੇ ਤੁਸੀਂ ਸੈਲਫ ਸਿੱਖੀ ਇੰਟਰਪ੍ਰੀਟੇਸ਼ਨ ਨੂੰ ਲਾਗੂ ਕਰੋਗੇ, you can never reach to the goal. ਉਹਨਾਂ ਨੇ ਨਹੀਂ ਕੀਤਾ. They lived according to the Sikh value. Unionizing, shared leadership, ਪੰਜ ਪ੍ਰਧਾਨੀ ਸੋਚ ਨੂੰ ਲਾਗੂ ਕਰਕੇ they focused onto democracy, justice and equality. Focus in pursuant to Sikh establishment and their faith, meaning ek granth ek panth. So here's the era from 1947 to present. So in the light of UN policies, Geneva Conventions,
These were the steps taken by the Indian agencies to eradicate Sikh Raj, manipulations. ਜਦੋਂ ਵੰਡ ਹੁੰਦੀ ਹੈ ਦੇਸ਼ ਦੀ ਸੋ ਕਾਲ ਉਹਨਾਂ ਦੇ ਲਫ਼ਜ਼ਾਂ ਵਿੱਚ, ਤੇ ਉਸ ਸਮੇਂ ਦੇ ਵਿੱਚ ਜਿਹੜੇ ਸਿੱਖ ਪਰਲੇ ਪੰਜਾਬ ਤੋਂ ਆਉਂਦੇ ਆ, ਦੇ ਵਾਰ ਸੀਕਿੰਗ ਸ਼ੈਲਟਰਸ, ਉਹਨਾਂ ਨੂੰ ਮਨੀਪੂਲੇਟ ਕਰਕੇ ਕਿਸ ਤਰ੍ਹਾਂ ਆਪਣੇ 'ਚ ਉਹਨਾਂ ਨੇ ਬਾਅਦ 'ਚੋਂ ਅਸਿਮੀਲੇਟ ਕੀਤਾ। ਦ ਅਸਿਮੀਲੇਸ਼ਨਸ ਕਨਵਰਟ ਇਨਟੂ ਤਾਂ ਇੰਨਾ ਵੀਕ ਕਰ ਦਿੱਤਾ ਗਿਆ ਕਨਵਰਟ ਇਨਟੂ ਜੈਨੋਸਾਈਡ। ਅਤੇ ਜੈਨੋਸਾਈਡ ਵੀ ਦੋ ਹੋਈਆਂ, ਇੱਕ ਪੰਜਾਬ 'ਚ ਇੱਕ ਦਿੱਲੀ 'ਚ। ਜਿਹੜੇ ਪੰਜਾਬ ਦੇ ਸਿੱਖ ਸੀਗੇ ਉਹ ਸ਼ਸਤਰਧਾਰੀ ਸੀਗੇ, ਮੇਰੀ ਪੀਰ ਨੂੰ ਸਮਰਪਿਤ ਸੀ। ਜਿਹੜੇ ਦਿੱਲੀ ਵਾਲੇ ਸਿੱਖ ਸੀਗੇ they were manipulated and then assimilated ਕਿ ਤੁਸੀਂ ਸਾਡੇ 'ਚੋਂ ਨਿਕਲੇ ਹੋ, ਸਾਡਾ ਹਿੱਸਾ ਹੋ, ਸਾਰੇ ਧਰਮ ਇੱਕੋ ਜਿਹੇ ਹੁੰਦੇ ਆ। ਇਹ ਬਾਰ ਰੈਪੀਟੀਸ਼ਨ ਆਫਟਰ ਰੈਪੀਟੀਸ਼ਨ ਇਹ ਤੁਹਾਨੂੰ ਇੰਨਾ ਕੁ ਪੱਕਾ ਕਰ ਦਿੱਤਾ ਗਿਆ ਕਿ ਤੁਸੀਂ ਇਸ ਗੱਲ ਤੋਂ ਕਹਿਣ ਤੋਂ ਡਰਨ ਲੱਗ ਗਏ ਕਿ ਨਹੀਂ ਅਸੀਂ ਖਾਲਸੇ ਹਾਂ, ਸਾਡਾ ਨਿਸ਼ਾਨਾ ਖਾਲਿਸਤਾਨ ਆ। ਸੋ ਇਹ ਇਨਫਲੂਐਂਸ ਜਿਹੜਾ ਆ ਇੰਨਾ ਜ਼ਿਆਦਾ ਤੁਹਾਡੇ 'ਤੇ ਹਾਵੀ ਉਹ ਸਰਕਾਰ, ਉਹ ਜਿਹੜੀ ਏਜੰਸੀ ਆ ਉਹ ਕਰ ਦਿੰਦੀ ਆ। ਐਂਡ ਦੈਨ ਯੈਟ ਅਨਦਰ ਕੁਐਸਟ ਟੂ ਸਿੱਖ ਰਾਜ ਖਾਲਿਸਤਾਨ। ਸੋ 20ਵੀਂ ਸ਼ਤਾਬਦੀ ਤੋਂ ਬਾਅਦ ਲਾਈਕ post 47 ਜਾਂ ਪਾਰਟੀਸ਼ਨ, that's when Sikh realized that ਸਾਡੇ ਕੋਲ ਹੱਲ ਨਹੀਂ ਹੈ ਕੋਈ। ਜਿਹੜੇ UN ਉਹਨਾਂ ਦੇ ਜਿਹੜੇ allies ਨੇ ਜਾਂ diplomats ਨੇ, they will sit in their chamber